ਹੈਲੋ ਫਰੈਂਡਸ, ਆਪ ਜੀ ਦਾ ਸਾਡੇ YouTube ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ, ਜਿਵੇਂ ਕਿ ਤੁਸੀਂ ਮੇਰੀ ਵੀਡੀਓ ਦਾ ਥੰਬਨੇਲ ਦੇਖ ਸਕਦੇ ਹੋ। ਇਹਦੇ ਵਿੱਚ ਲਿਖਿਆ ਹੈ 3000 ਅਤੇ 4500 ਪੇਮੈਂਟ ਅਜੇ ਤੱਕ ਨਹੀਂ ਆਈ। ਠੀਕ ਹੈ ਜੀ, 3000 ਅਤੇ ਜਿਹੜੀ ਪੇਮੈਂਟ ਹੈ ਤੁਹਾਡੀ 4500 ਉਹ ਹਲੇ ਤੱਕ ਨਹੀਂ ਆਈ। ਇਹਦਾ ਕੀ ਰੀਜ਼ਨ ਹੈ, ਕਾਹਤੋਂ ਨਹੀਂ ਆਈ, ਪਲੱਸ ਕੀ ਇੰਪੋਰਟੈਂਟ ਗੱਲਾਂ ਨੇ ਜਿਹੜੀਆਂ ਤੁਹਾਡੇ ਲਈ ਜਾਣਨਾ ਜ਼ਰੂਰੀ ਹੈ, ਜਿੰਨਾ ਜਿਹੜੀ ਤੁਹਾਡੀ ਪੇਮੈਂਟ ਵੀ ਹੈ ਉਹ ਤੁਹਾਡੇ ਅਕਾਊਂਟ ਵਿੱਚ ਕ੍ਰੈਡਿਟ ਹੋ ਜਾਏ, ਉਹਦੇ ਲਈ ਕੀ ਕਰਨਾ ਪੈਣਾ ਤੁਹਾਨੂੰ। ਆਹ ਦੇਖੋ, ਇੱਥੇ ਜਿਹੜਾ 3000 ਪੇਮੈਂਟ ਆ ਗਈ ਹੈ, ਜਿਨ੍ਹਾਂ ਦੀ ਪੇਮੈਂਟ ਆ ਗਈ ਉਹ ਤਾਂ ਠੀਕ ਹੈ, ਲੇਕਿਨ ਜਿਨ੍ਹਾਂ ਦੀ ਪੇਮੈਂਟ ਪੈਸੇ ਨਹੀਂ ਆਏ SCBC ਜਾਂ ਜਨਰਲ ਕੈਟੇਗਰੀ ਦੇ, ਤੁਹਾਡੇ 3000 ਬਣਦੇ ਆ ਜਾਂ 4500 ਬਣਦੇ ਆ, ਜੋ ਵੀ ਤੁਸੀਂ ਫਾਰਮ ਫਿਲ ਕੀਤਾ ਸੀ ਜਿਸ ਵੀ ਕੈਟੇਗਰੀ ਦੇ ਵਿੱਚ, ਉਹ ਪੈਸੇ ਕਿਉਂ ਨਹੀਂ ਆਏ, ਕੀ ਉਹਦਾ ਕਾਰਨ ਹੈ, ਅਤੇ ਉਹ ਪੈਸੇ ਆਣਗੇ ਕਿ ਨਹੀਂ ਆਣਗੇ ਹੁਣ, ਕਿਉਂਕਿ ਬਾਕੀ ਸਾਰਿਆਂ ਨੂੰ ਆ ਗਏ ਆ, ਕੀ ਉਹ ਸਾਨੂੰ ਅਗਲੀ ਕਿਸ਼ਤ ਵਿੱਚ ਮਿਲੂਗੇ। ਇੱਦਾਂ ਦੇ ਬਹੁਤ ਜ਼ਿਆਦਾ ਡਾਊਟਸ ਹੈ ਤੁਹਾਡੇ, ਜੋ ਮੈਨੂੰ ਕਾਫੀ ਤੁਹਾਡੇ ਕਮੈਂਟਸ ਆਉਂਦੇ ਆ, ਉਸ ਦੇ ਰਿਗਾਰਡਿੰਗ ਮੈਂ ਵੀਡੀਓਜ਼ ਅਪਲੋਡ ਕਰਦਾ ਰਹਿਣਾ, ਜੋ ਤੁਹਾਡੇ ਲਈ ਕਾਫੀ ਯੂਜ਼ਫੁਲ ਹੁੰਦੀਆਂ ਨੇ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਅਤੇ ਆਪਣੀਆਂ ਭੈਣਾਂ ਫਰੈਂਡਸ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਓ, ਸੋ ਡੈਟ ਉਹਨਾਂ ਦੀ ਵੀ ਹੈਲਪ ਹੋ ਸਕੇ। ਤਾਂ ਦੇਖੋ ਜੀ, ਜਿਹੜੀ ਮੇਨ ਗੱਲ ਹੈ ਇੱਥੇ, ਪਹਿਲੇ ਤਾਂ ਜਿਹੜਾ ਤੁਸੀਂ ਬਹੁਤ ਚੀਜ਼ਾਂ ਸੁਣੀਆਂ ਹੋਣੀਆਂ ਕਿ ਮੈਨੂੰ ਪੈਸੇ ਆ ਗਏ, ਉਹਨੂੰ ਨਹੀਂ ਆਏ, ਉਹਨੂੰ ਨਹੀਂ ਆਏ, ਜਾਂ ਉਹਨੂੰ ਆ ਗਏ। ਕਾਰਨ ਕੀ ਹੈ ਕਿ ਇਹ ਜਿਹੜੇ ਪੇਮੈਂਟਸ ਹੈ ਉਹਨਾਂ ਨੇ ਥੋੜੇ ਥੋੜੇ ਕਰਕੇ ਸੈਂਡ ਕੀਤੇ, ਮਤਲਬ ਉਧਰੋਂ ਸੈਂਡ ਪ੍ਰੋਪਰ ਕੀਤੇ, ਲੇਕਿਨ ਹੌਲੀ ਹੌਲੀ ਕਰਕੇ 1 ਬਾਏ 1 ਪੇਮੈਂਟ ਉਥੋਂ ਇੱਕ ਇੱਕ ਬੰਦੇ ਨੂੰ ਜਾ ਰਹੀ ਹੈ, ਅਤੇ ਉਹਨੂੰ ਵੱਧ ਤੋਂ ਵੱਧ ਤੁਸੀਂ 72 ਘੰਟੇ ਦਾ ਟਾਈਮ ਲਾਓ। ਲਾ ਲਓ 72 ਘੰਟੇ ਵੀ ਹੋ ਗਏ, ਫਿਰ ਵੀ ਸਾਨੂੰ ਪੇਮੈਂਟ ਨਹੀਂ ਆਈ। ਉਹ ਜਿਨ੍ਹਾਂ ਦੀ ਪੇਮੈਂਟ ਨਹੀਂ ਆਈ, ਹੋ ਸਕਦਾ ਹੈ ਕਿ ਉਹਨਾਂ ਦੇ ਫਾਰਮ ਦੇ ਵਿੱਚ ਕੋਈ ਕਰੈਕਸ਼ਨ ਹੋਏ। ਹੁਣ ਮੇਨ ਗੱਲ ਹੈ, ਜਦ ਫਾਰਮ ਸਾਡਾ ਸਿੱਧਾ ਹੀ ਸਬਮਿਟ ਹੋ ਗਿਆ, ਕੋਈ ਐਰਰ ਨਹੀਂ ਸ਼ੋ ਕੀਤਾ, ਕਰੈਕਸ਼ਨ ਦਾ ਕਿੱਦਾਂ ਪਤਾ ਲੱਗੂਗਾ? ਉਹਦੇ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦੇਣਾ। WhatsApp ਨੰਬਰ ਦੱਸਿਆ ਹੈ, ਮੈਂ ਤੁਹਾਨੂੰ ਫਾਰਮ ਚੈੱਕ ਕਰਕੇ ਦੇਣਾ ਹੈ। ਉਹਦੇ ਵਿੱਚ ਤਾਂ ਅਗਰ ਤੁਹਾਡਾ ਫਾਰਮ ਓਕੇ ਆ, ਉਹਦੇ ਵਿੱਚ ਲਿਖਿਆ ਹੋਣਾ ਕਿ ਤੁਹਾਡਾ ਤੁਸੀਂ ਫਾਰਮ ਫਿਲ ਕੀਤਾ ਸੀ, ਆਲ ਦੀ ਡਿਟੇਲਸ ਆਰ ਓਕੇ, ਤਾਂ ਫਰਦਰ ਡਿਟੇਲਸ ਆ ਹੈ ਜੀ। ਇੱਕ ਮੈਥਡ ਤਾਂ ਉਹ ਹੈ, ਉਹਨਾਂ ਤੁਸੀਂ ਚੈੱਕ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਕੀ ਕਰਨਾ ਹੈ, ਈ ਸੇਵਾ ਵੈਬਸਾਈਟ ਤੇ ਜਾਣਾ ਹੈ, ਉੱਥੇ ਜਾ ਕੇ ਤੁਸੀਂ ਲੌਗਇਨ ਕਰਨਾ ਹੈ। ਲੌਗਇਨ ਕਰਕੇ ਉਹਦੇ ਵਿੱਚ ਕਿਸ ਆਪਸ਼ਨ ਦੇ ਵਿੱਚ ਤੁਸੀਂ ਆਪਣਾ ਸਟੇਟਸ ਦਿਖਣਾ ਹੈ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਦਿਓ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਤੁਸੀਂ ਉਹ ਸੈਕਸ਼ਨ ਦੇ ਵਿੱਚ ਜਾ ਕੇ ਆਪਣਾ ਜਿਹੜਾ ਤੁਹਾਡਾ ਪੇਮੈਂਟ ਉੱਥੋਂ ਰਿਲੀਜ਼ ਹੋਈ ਹੈ, ਤੁਹਾਡੀ ਪੈਂਡਿੰਗ ਹੈ, ਆਊਟਸਟੈਂਡਿੰਗ ਹੈ, ਰਿਜੈਕਟਿਡ ਹੈ, ਤਿੰਨ ਆਪਸ਼ਨ ਆਉਂਦੇ ਆ ਜੀ। ਆਊਟਸਟੈਂਡਿੰਗ, ਪੈਂਡਿੰਗ, ਰਿਜੈਕਟਿਡ ਐਂਡ ਸੌਰੀ ਫॉर ਇੱਕ ਹੋਰ ਆਪਸ਼ਨ ਹੈ ਵੇਟਿੰਗ। ਚਾਰ ਆਪਸ਼ਨਾਂ ਦੇ ਵਿੱਚੋਂ ਤੁਹਾਡਾ ਕਿਹੜਾ ਆਪਸ਼ਨ ਜ਼ਿਆਦਾਤਰ ਆ ਰਿਹਾ? ਜ਼ਿਆਦਾਤਰ ਫਿਲਹਾਲ ਪੈਂਡਿੰਗ ਆ ਰਿਹਾ ਜਾਂ ਆਊਟਸਟੈਂਡਿੰਗ ਆ ਰਿਹਾ, ਜਿਨ੍ਹਾਂ ਦਾ ਮੈਂ ਦੇਖਿਆ। ਰੀਜ਼ਨ ਕੀ ਹੈ? ਹੋ ਸਕਦਾ ਹੈ ਕਿ ਪਿੱਛੋਂ ਜਿਹੜੀ ਪੇਮੈਂਟ ਰਿਲੀਜ਼ ਹੋਈਆਂ 1 ਬਾਏ 1 ਹੋਣੀਆਂ, ਉਹਨਾਂ ਨੂੰ ਥੋੜਾ ਟਾਈਮ ਲੱਗਣਾ। ਅਗਰ ਤੁਹਾਡੀ ਪੇਮੈਂਟ ਨਹੀਂ ਆਈ, ਜਿਹੜਾ ਤੁਹਾਨੂੰ 1500 ਅਤੇ 1000 ਰੁਪਏ ਦੇ ਅਕੋਰਡਿੰਗ 3450 ਆਉਣਾ ਸੀ, ਉਹ ਤੁਹਾਡਾ ਨੈਕਸਟ ਡੇ ਲਈ ਇਹਨਾਂ ਨੇ ਪੇਮੈਂਟ ਫਲੈਸ਼ ਕਰਨੀ ਹੈ, ਅਗਲੀ ਪੇਮੈਂਟ ਭੇਜਣੀ ਹੈ ਆਪਣੇ ਸਰਵਰ ਤੋਂ, ਬੈਂਕ ਅਕਾਊਂਟ ਤੋਂ। ਉਹਦੇ ਵਿੱਚ ਤੁਹਾਡੀ ਇਹ ਪੇਮੈਂਟ ਐਡ ਹੋ ਜਾਊਗੀ। ਜੇ ਲਾ ਲਓ ਮੈਂ ਫੀਮੇਲ ਹੈ, ਠੀਕ ਹੈ, ਮੈਂ ਫਾਰਮ ਅਪਲਾਈ ਕੀਤਾ ਸੀਗਾ, ਮੈਨੂੰ ਪੇਮੈਂਟ ਨਹੀਂ ਆਈ, ਹੁਣ ਕੀ ਉਹ ਮੇਰੀ ਪੇਮੈਂਟ ਮਾਰੇਗੀ, ਜਾਂ ਮੈਨੂੰ ਅਗਲੀ ਜਿਹੜੀ ਕਿਸ਼ਤ ਆਣੀ ਹੈ ਇਹਨਾਂ ਵੱਲੋਂ, ਉਹਦੇ ਵਿੱਚ ਮੈਨੂੰ ਉਹ ਪੇਮੈਂਟ ਐਡ ਹੋ ਕੇ ਆਊਗੀ? ਤਾਂ ਉਹਦੇ ਵਿੱਚ ਉਹ ਪੇਮੈਂਟ ਤੁਹਾਡੀ ਐਡ ਹੋ ਕੇ ਆਣੀ ਹੈ। ਠੀਕ ਹੈ ਜੀ, ਆਹ ਚੀਜ਼ਾਂ ਜਿਹੜੀਆਂ ਮੈਂ ਦੱਸਦਾ ਪਿਆ ਬਹੁਤ ਜ਼ਰੂਰੀ ਹੈ। ਕਾਫੀ ਫੀਮੇਲਸ ਦੇ ਭੈਣਾਂ ਦੇ ਫੋਨ ਆਉਂਦੇ ਪਏ ਕਿ ਸਰ ਇਹ ਸਾਨੂੰ ਪ੍ਰੋਬਲਮ ਆਈ ਹੈ, ਸਾਡਾ DBT ਨਹੀਂ ਹੋਇਆ ਸੀ, ਆਧਾਰ ਕਾਰਡ ਸੀਡਿੰਗ ਸੀ। ਇੱਕ ਹੋਰ ਮੈਨੂੰ ਬੜਾ ਯੂਨੀਕ ਜਿਹਾ ਕਮੈਂਟ ਆਇਆ ਕਿ ਜਦੋਂ ਫਾਰਮ ਫਿਲ ਕੀਤਾ ਨਾ ਮੈਂ, ਤਾਂ ਮੈਂ ਇੱਕ ਹੀ ਨੰਬਰ 4 ਵਾਰ ਰਜਿਸਟਰ ਕਰਤਾ। ਕਾਮਨ ਕੁਐਸਚਨ ਧਿਆਨ ਨਾਲ ਸੁਣਿਓ, ਇੱਕ ਨੰਬਰ 4 ਵਾਰ ਜਾਂ 10 ਵਾਰ ਰਜਿਸਟਰ ਕਰਤਾ, ਉਹ ਸਾਰੇ ਮੈਸੇਜ ਮੈਨੂੰ ਹੀ ਆ ਰਹੇ ਕਿ ਤੁਹਾਡਾ ਫਾਰਮ ਅਪਰੂਵ ਹੋ ਗਿਆ ਹੈ, ਤਾਂ ਤੁਹਾਡੇ ਅਕਾਊਂਟ 'ਚ ਵਿਦਿਨ 24 ਆਵਰਸ ਜਿਹੜੇ ਪੈਸੇ ਆ ਉਹ ਕ੍ਰੈਡਿਟ ਹੋ ਜਾਣਗੇ। ਇੱਦਾਂ ਦਾ ਕੋਈ ਇਸ਼ੂ ਨਹੀਂ ਹੈ। ਜਿਹੜਾ ਤੁਸੀਂ ਫਸਟ ਟਾਈਮ ਨੰਬਰ ਦਿੰਦੇ ਹੋ ਨਾ, ਉਹ ਸਿਰਫ OTP ਵੈਰੀਫਿਕੇਸ਼ਨ ਵਾਸਤੇ ਹੁੰਦਾ, ਉਹਦਾ ਤੁਹਾਡੇ ਪੈਸਿਆਂ ਦੇ ਆਉਣ ਜਾਂ ਜਾਣ ਦੇ ਨਾਲ ਕੋਈ ਲਿੰਕ ਨਹੀਂ ਹੈ। ਅਗਰ ਤੁਹਾਡਾ ਅਕਾਊਂਟ ਨੰਬਰ ਓਕੇ ਹੈ ਅਤੇ ਬੈਂਕ ਦੇ ਵਿੱਚ ਤੁਹਾਡਾ ਅਕਾਊਂਟ ਐਕਟਿਵ ਹੈ, ਆਧਾਰ ਕਾਰਡ ਅਤੇ ਪੈਨ ਕਾਰਡ ਨਾਲ ਲਿੰਕਡ ਹੈ, ਪਿੱਛੋਂ ਐਕਟਿਵ ਚੱਲਿਆ ਹੋਇਆ, ਤਾਂ ਪੇਮੈਂਟ 101% ਤੁਹਾਡੇ ਅਕਾਊਂਟ ਵਿੱਚ ਆਏਗੀ। ਕਈਆਂ ਦਾ ਮੈਂ ਦੇਖਿਆ, ਕਈਆਂ ਦਾ ਅਕਾਊਂਟ ਇੱਦਾਂ ਵੀ, ਕਈਆਂ ਨੇ ਜੁਆਇੰਟ ਅਕਾਊਂਟ ਦੇਤਾ ਹੋਇਆ। ਮੈਂ ਇੱਕ ਇੱਦਾਂ ਦਾ ਵੀ ਦੇਖਿਆ ਜਿਨ੍ਹਾਂ ਨੇ ਆਪਣੇ ਹਸਬੈਂਡ ਦਾ ਅਕਾਊਂਟ ਵੀ ਦੇਤਾ, ਉਹਨੇ ਸਪੈਸ਼ਲ ਕਿਹਾ ਫੀਮੇਲ ਦਾ ਆਪਣਾ ਅਕਾਊਂਟ ਹੋਣਾ ਚਾਹੀਦਾ, ਤਾਂ ਹੀ ਬੈਂਕਾਂ ਵਿੱਚ ਇੰਨੀ ਭੀੜ ਆ, ਤੁਸੀਂ ਦੇਖਿਆ ਵੀ ਹੋਣਾ। ਆਪਣਾ ਅਕਾਊਂਟ ਦੇਣਾ ਸੀਗਾ, ਸਿੰਗਲ ਅਕਾਊਂਟ ਸੀਗਾ, ਉਹ ਦੇਣਾ ਸੀਗਾ। ਇੱਕ ਮੈਨੂੰ ਹੋਰ ਕਮੈਂਟ ਆਇਆ ਕਿ ਸਰ ਮੈਂ ਤਾਂ ਮੇਰੀ ਸਿਸਟਰ ਦੋਨਾਂ ਨੇ ਫਿਲ ਕੀਤਾ ਸੀ ਫਾਰਮ, ਬਟ ਉਹਦੇ ਵਿੱਚ ਮੈਂ ਆਪਣੇ ਅਕਾਊਂਟ ਵਿੱਚ ਅਤੇ ਸਿਸਟਰ ਦਾ ਅਕਾਊਂਟ, ਮਤਲਬ ਇੱਕ ਜਗ੍ਹਾ ਦੋ ਅਕਾਊਂਟ ਯੂਜ਼ ਕਰ ਲਿਆ, ਕਿ ਹੁਣ ਸਾਨੂੰ ਦੋ ਜਗ੍ਹਾ ਪੈਸੇ ਆਣਗੇ ਜਾਂ ਇੱਕ ਜਗ੍ਹਾ ਪੈਸੇ ਆਣਗੇ? ਉਹਦੇ ਲਈ ਇੱਕ ਜਗ੍ਹਾ ਤੁਹਾਡੇ ਪੈਸੇ ਆਣਗੇ, ਬਿਕੋਜ਼ ਦੇਖੋ ਜਦੋਂ ਤੁਸੀਂ ਫੀਡਿੰਗ ਕਰਦੇ ਹੋ ਨਾ, ਬਾਕੀ ਡਿਪੈਂਡ ਕਰਦਾ ਇਹਦੇ ਰਿਗਾਰਡਿੰਗ। ਅਗਰ ਤੁਹਾਡਾ ਇਦਾਂ ਦਾ ਕੋਈ ਹੈਗਾ ਕੇਸ, ਤਾਂ ਤੁਸੀਂ ਮੈਨੂੰ ਦੱਸ ਦੇਣਾ, ਬੈਕਐਂਡ
ਪ੍ਰੋਸੈਸ ਜੋ ਵੀ ਆ ਉਹ ਮੈਂ ਕਰ ਦਊਂਗਾ, ਤੁਹਾਨੂੰ ਦੱਸ ਦਊਂਗਾ ਉਹਦੇ ਥਰੂ ਤੁਹਾਨੂੰ ਉਹਨਾਂ ਵੀ ਅਕਾਊਂਟਸ ਵਿੱਚ ਜਿਹੜੇ 2 ਅਕਾਊਂਟ ਤੁਸੀਂ ਸੇਮ ਫਿਲ ਕੀਤੇ ਆ ਉਹਨਾਂ ਵਿੱਚ ਵੀ ਤੁਹਾਨੂੰ ਪੇਮੈਂਟ ਆਊਗੀ। ਇਹਦਾ ਤੁਸੀਂ ਪ੍ਰੂਫ ਦੇਖਣਾ ਚਾਹੁੰਦੇ ਹੋ, ਜਿੰਨੀਆਂ ਵੀ ਗੱਲਾਂ ਬੋਲਦਾ ਪਿਆ ਮੈਂ WhatsApp ਨੰਬਰ ਦੱਸਿਆ ਡਾਇਰੈਕਟਲੀ, ਮੈਂ ਹਰੇਕ ਚੀਜ਼ ਇੱਥੇ ਡਿਸਪਲੇ ਨਹੀਂ ਕਰ ਸਕਦਾ। ਤੁਹਾਨੂੰ ਪਤਾ ਹੈ ਅਕਾਊਂਟ ਰਿਲੇਟਿਡ ਡਿਟੇਲਸ ਹੁੰਦੀਆਂ ਅੱਜ ਕੱਲ੍ਹ, ਬੜੇ ਅਕਾਊਂਟ ਹੈਕ ਹੋ ਰਹੇ ਨੇ, ਇਸ ਲਈ ਮੈਂ ਉਹ ਜਿਹੜੀਆਂ ਕੰਫੀਡੈਂਸ਼ੀਅਲ ਡਿਟੇਲ ਇੱਥੇ ਨਹੀਂ ਸ਼ੋ ਕਰ ਸਕਦਾ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ, ਜਸਟ ਤੁਸੀਂ ਆਪਣਾ ਮੈਨੂੰ ਨਾਮ ਦੱਸਣਾ ਹੈ, ਡਿਸਟ੍ਰਿਕਟ ਦੱਸਣਾ, ਆਪਣੀ ਕੈਟਾਗਰੀ ਦੱਸਣੀ ਹੈ ਅਤੇ ਕਿਸ ਤੁਸੀਂ ਪਿੰਡ ਜਾਂ ਜ਼ਿਲ੍ਹੇ ਤੋਂ ਜਾਂ ਸਿਟੀ ਤੋਂ ਬੋਲ ਰਹੇ ਹੋ ਉਹ ਦੱਸਣਾ ਹੈ। ਉਸ ਤੋਂ ਬਾਅਦ ਜੋ ਵੀ ਤੁਹਾਡਾ ਕੁਐਸਚਨ ਹੈ ਉਹਦਾ ਤੁਹਾਨੂੰ ਸੋਲੂਸ਼ਨ ਮਿਲ ਜਾਊਗਾ। ਕਾਫੀਆਂ ਦਾ ਕਹਿਣਾ ਇਹ ਵੀ ਹੈ ਕਿ ਸਰ ਮੇਰੀ ਡੀਬੀਟੀ ਆਧਾਰ ਸੀਡਿੰਗ ਨਹੀਂ ਹੋਈ ਸੀ, ਉਹ ਦੂਸਰੇ ਬੈਂਕ ਦੇ ਨਾਲ ਸੀ, ਤਾਂ ਹੁਣ ਕੀ ਮੈਨੂੰ ਪੇਮੈਂਟ ਆਊਗੀ? ਬਿਲਕੁਲ ਆਊਗੀ ਜੀ। ਆਧਾਰ ਕਾਰਡ ਸੀਡਿੰਗ ਤੁਹਾਡੀ ਦੂਸਰੇ ਬੈਂਕ ਵਿੱਚ ਨਹੀਂ ਸੀ, ਕੋਈ ਗੱਲ ਨਹੀਂ, ਤੁਸੀਂ ਉਹਨੂੰ ਖੁਦ ਵੀ ਕਰ ਸਕਦੇ ਹੋ, ਸਾਡੇ ਤੋਂ ਵੀ ਕਰਵਾ ਸਕਦੇ ਹੋ, ਬੈਂਕ ਤੋਂ ਵੀ ਕਰਵਾ ਸਕਦੇ ਹੋ, ਕਿਸੇ ਕੈਫੇ ਤੋਂ ਵੀ ਕਰਵਾ ਸਕਦੇ ਹੋ, ਸਿੰਪਲ ਪ੍ਰੋਸੈਸ ਹੈ। ਉਸ ਤੋਂ ਬਾਅਦ ਇਹ ਤਾਂ ਕਾਮਨ ਕੁਐਸਚਨਸ ਹੈਗੇ ਆ ਜਿਹੜੇ ਮੈਨੂੰ ਬਹੁਤ ਹੀ ਜ਼ਿਆਦਾ ਕਮੈਂਟਸ ਵਿੱਚ ਆਏ ਆ। ਮੈਂ ਵੀਡੀਓ ਜਿਹੜੀ ਪਾਈ ਸੀ, ਅਗਰ ਤੁਸੀਂ ਵੀ ਵੀਡੀਓ ਨਹੀਂ ਦੇਖੀ ਹੋ ਤਾਂ ਜ਼ਰੂਰ ਉਹਨੂੰ ਦੇਖਿਓ, ਤਾਂ ਬਾਕੀ ਚੈਨਲ ਨੂੰ ਜ਼ਰੂਰ ਸਪੋਰਟ ਐਂਡ ਸਬਸਕ੍ਰਾਈਬ ਕਰਿਓ। ਇਹ ਮੇਨ ਗੱਲਾਂ ਸੀਗੀਆਂ। ਕਈਆਂ ਦਾ ਤਾਂ ਮੈਨੂੰ ਇਹ ਵੀ ਕਮੈਂਟ ਆਏ ਕਿ ਸਰ ਸਾਡੀ ਗੁਆਂਢਣ ਹੈ ਉਹ ਸੀ ਜਨਰਲ ਕੈਟਾਗਰੀ ਦੀ, ਉਹਨੇ BC ਵਿੱਚ ਫਾਰਮ, ਉਹਨੇ SC ਜਨਰਲ ਦੀ ਸੀ ਕਿ ਉਹਨੇ SC ਵਿੱਚ ਫਾਰਮ ਫਿਲ ਕਰਤਾ ਤਾਂ ਉਹਨੂੰ 4500 ਆ ਗਏ। ਇੱਦਾਂ ਦੇ ਕੇਸਿਸ ਵੀ ਮੇਰੇ ਕੋਲ ਆਏ ਆ ਕਮੈਂਟਸ ਦੇ ਵਿੱਚ। ਤਾਂ ਇਹ ਸਾਰਾ ਕਿੱਦਾਂ ਹੈ ਕਿ ਹੁਣ ਉਹ ਜਿਹੜੇ ਪੈਸੇ ਉਹਨਾਂ ਨੂੰ 1500 ਵੱਧ ਆ ਗਏ ਆ ਕਿ ਉਹ ਵਾਪਸ ਹੋ ਸਕਦੇ ਆ। ਵੈਸੇ ਤਾਂ ਤੁਹਾਨੂੰ ਪਤਾ ਹੈ ਇਹ ਜਿਹੜੇ ਪ੍ਰੋਸੈਸ ਹੈ ਥੋੜਾ ਲੰਬਾ ਹੋਣਾ ਹੈ, ਜਿਹੜੇ ਰਿਫੰਡ ਦਾ ਬੈਕ ਐਂਡ ਨੂੰ, ਬਟ ਹੋ ਸਕਦੇ ਆ। ਉਹਦੇ ਲਈ ਜਿੰਨੀ ਵੀ ਤੁਹਾਨੂੰ ਗੱਲਾਂ ਦੱਸੀਆਂ ਮੈਂ ਮੇਨ ਗੱਲਾਂ ਦੇ ਤਾਂ ਮੈਂ ਤੁਹਾਨੂੰ ਸੋਲੂਸ਼ਨ ਦੇ ਤੇ, ਕੁਝ ਗੱਲਾਂ ਇਦਾਂ ਦੀਆਂ ਜਿਹੜੀਆਂ ਮੈਂ ਵਿੱਚ ਨਹੀਂ ਦੱਸੀਆਂ ਡਿਊ ਟੂ ਕੰਫੀਡੈਂਸ਼ੀਅਲ ਡਿਟੇਲ, ਡਿਊ ਟੂ ਅਕਾਊਂਟ ਡਿਟੇਲਸ, ਬਿਕੋਜ਼ ਆਨਲਾਈਨ ਅਗਰ ਮੈਂ ਸਾਰੀ ਅਕਾਊਂਟ ਦੀ ਡਿਟੇਲ ਸ਼ੋ ਕਰਦਾ ਹੈ ਉਹ ਕੋਈ ਮਿਸਯੂਜ਼ ਕਰ ਸਕਦਾ ਹੈ। ਇੱਥੇ ਇੱਕ ਹੋਰ ਚੀਜ਼ ਮੈਂ ਐਡ ਆਨ ਕਰਨਾ ਚਾਹਾਂਗਾ ਕਿ ਕਈਆਂ ਨੂੰ ਮੈਸੇਜ ਨਹੀਂ ਆ ਰਿਹਾ ਪੇਮੈਂਟ ਦਾ। ਜਿੱਦਾਂ ਲਾ ਲਓ ਕਿ ਮੈਂ ਆਪਣੇ ਸਿਸਟਰ ਦੀ ਗੱਲ ਕਰਾਂ, ਉਹਨਾਂ ਦਾ ਜਿਹੜਾ ਮੈਂ ਫਾਰਮ ਫਿਲ ਕੀਤਾ ਸੀਗਾ, ਸਾਰਿਆਂ ਨੂੰ ਪੈਸੇ ਆ ਗਏ, ਉਹਨਾਂ ਦਾ ਵੀ ਮੈਨੂੰ ਕਾਲ ਆਇਆ ਕਿ ਮੈਨੂੰ ਪੈਸੇ ਨਹੀਂ ਆਏ, ਬਾਕੀਆਂ ਨੂੰ ਤਾਂ ਆ ਗਏ ਆ, ਤਾਂ ਮੇਰੇ ਪੈਸੇ ਕਦੋਂ ਆਉਣਗੇ? ਤਾਂ ਉਹ ਐਕਚੁਅਲੀ ਯੂਜ਼ ਕਰਦੇ ਸੀ ਨੈਟ ਬੈਂਕਿੰਗ। ਨੈਟ ਬੈਂਕਿੰਗ ਹੁੰਦਾ ਹੈ ਕਿ ਤੁਸੀਂ ਆਨਲਾਈਨ ਆਪਣੇ ਬੈਂਕ ਦੀ ਡਿਟੇਲ ਫਿਲ ਕਰਕੇ ਉਹਨਾਂ ਦੀ ਵੈਬਸਾਈਟ 'ਚ ਜਾ ਕੇ ਜੋ ਵੀ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਕਰਾਏ, ਤੁਸੀਂ ਪੈਸੇ ਕਟੋਏ ਹੈ, ਕੋਈ ਸਰਵਿਸ ਚਾਰਜ ਕਟੋਇਆ ਹੈ, ਕੋਈ ਤੁਸੀਂ ਪਾਲਿਸੀ ਲਈ ਉਹਦੇ ਪੈਸੇ ਕਟੋਏ ਹੈ, ਲੋਨ ਲਿਆ, ਕੁਝ ਵੀ ਹੈ, ਜਿੰਨੇ ਪੈਸੇ ਆਏ ਜਿੰਨੇ ਗਏ ਸਾਰਾ ਹਿਸਾਬ ਕਿਤਾਬ ਉਹਦੇ ਅੰਦਰ ਹੁੰਦਾ ਹੈ ਤੁਹਾਡੇ ਇੰਟਰਨੈਟ ਬੈਂਕਿੰਗ ਦੇ ਅੰਦਰ। ਫਿਰ ਮੈਂ ਲੌਗਇਨ ਕਰਕੇ ਦੇਖਿਆ ਤਾਂ ਉਹਦੇ ਅੰਦਰ ਉਹਨਾਂ ਦੇ ਪੈਸੇ ਜਿਹੜੇ ਕ੍ਰੈਡਿਟ ਹੋ ਗਏ ਸੀਗੇ। ਕ੍ਰੈਡਿਟ ਮਤਲਬ ਜਮ੍ਹਾਂ ਹੋ ਗਏ ਸੀ 3000 ਰੁਪਇਆ। ਤਾਂ ਇਦਾਂ ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ। ਜਿੰਨੀਆਂ ਵੀ ਗੱਲਾਂ ਦੱਸੀਆਂ ਮੈਂ ਆਈ ਹੋਪ ਤੁਹਾਨੂੰ ਕਲੀਅਰ ਹੋ ਗਈਆਂ ਹੋਣੀਆਂ। ਫਿਲਹਾਲ ਫਿਰ ਵੀ ਕੋਈ ਇੱਦਾਂ ਦੀ ਕਿਊਰੀ ਜਾਂ ਕੁਐਸਚਨ ਹੈ ਤੁਹਾਡੇ ਮਾਈਂਡ ਵਿੱਚ ਜਿਹੜਾ ਮੈਂ ਨਹੀਂ ਇੱਥੇ ਡਿਸਪਲੇ ਕੀਤਾ ਤਾਂ ਜ਼ਰੂਰ ਪੁੱਛਿਓ। ਇੱਕ ਮੈਂ ਤੇ ਹੋਰ ਗੱਲ ਕਹਿਣਾ ਚਾਹਾਂਗਾ, ਬੜੀ ਜ਼ਰੂਰੀ ਗੱਲ ਹੈ। ਕਾਫੀ ਇੱਥੇ ਨੈਗੇਟਿਵ ਵੀ ਗੱਲਾਂ ਕਰਦੇ ਆ ਕਿ ਸਾਨੂੰ ਤਾਂ ਪੈਸੇ ਆਏ ਨਹੀਂ ਹੈ, ਸਾਡੇ ਇੱਧਰ ਸਾਰਿਆਂ ਨੇ ਫਾਰਮ ਫਿਲ ਕੀਤਾ ਸੀਗਾ, ਉਹਨਾਂ ਨੂੰ ਪੈਸੇ ਗਏ ਹੈ, ਜਿਹੜੇ ਆਮ ਆਦਮੀ ਪਾਰਟੀ ਨੂੰ ਜਿਨ੍ਹਾਂ ਨੇ ਵੋਟ ਪਾਈ ਹੈ। ਦੇਖੋ ਇਹ ਜਿਹੜੀਆਂ ਟੈਕਨੀਕਲ ਗੱਲਾਂ ਧਿਆਨ ਨਾਲ ਸੁਣਿਓ, ਮੈਂ ਕਿਸੇ ਪਾਰਟੀ ਤੋਂ ਬਿਲੋਂਗ ਨਹੀਂ ਕਰਦਾ, ਲੇਕਿਨ ਇਹ ਜਿਹੜਾ ਡਾਊਟ ਹੈ ਮੈਂ ਤੁਹਾਡਾ ਕਲੀਅਰ ਕਰਨਾ ਚਾਹੁੰਦਾ। ਜਦੋਂ ਤੁਸੀਂ ਫਾਰਮ ਫਿਲ ਕਰਦੇ ਹੋ, ਫਾਰਮ ਜਿਹੜੇ ਗਏ ਆਈ ਥਿੰਕ 40 ਲੱਖ ਪਲੱਸ ਗਏ ਹੈ, ਉੱਥੇ ਲਾ ਲਓ ਸਾਡੇ ਜਿਹੜੇ ਪੰਜਾਬ ਦੇ ਵਿੱਚ ਮਹਿਲਾਵਾਂ ਨੇ ਲਗਭਗ 1 ਕਰੋੜ ਤਾਂ 1 ਲੱਖ ਸਮਥਿੰਗ ਹੈ, ਪੰਜਾਬ ਦੀ ਗੱਲ ਕਰਦਾ ਪਿਆ, ਤਾਂ ਉਹਨਾਂ ਦੇ ਲਾ ਲਓ 40 ਲੱਖ ਫਾਰਮ ਬੈਕਐਂਡ ਕੋ ਚਲ ਗਏ, ਜਿੱਥੇ ਇਹਨਾਂ ਦੇ ਸਬਮਿਟ ਹੋਏ ਸਾਰੇ ਆਨਲਾਈਨ ਸਰਵਰ ਦੇ ਵਿੱਚ। ਉੱਥੇ ਕੋਈ ਇੰਨਾ ਬੰਦਾ ਤਾਂ ਵਿਹਲਾ ਹੈ ਨਹੀਂ, ਨਾ ਹਾਂ ਤੁਸੀਂ ਫਾਰਮ ਤੇ ਲਿਖਿਆ ਆਪਾਂ ਨੇ ਜੀ ਆ ਸਾਡੀ ਆ ਹੈ ਪਾਰਟੀ ਨੂੰ ਬਿਲੋਂਗ ਕਰਦਾ, ਆ ਪਾਰਟੀ ਨੂੰ ਬਿਲੋਂਗ ਕਰਦਾ, ਕੋਈ ਵੀ ਸਰਵਰ ਦੇ ਵਿੱਚ ਰਿਕਾਰਡ ਇਦਾਂ ਤਾਂ ਨਹੀਂ ਹੈ। ਜਿਹੜੇ ਪੈਸੇ ਉੱਪਰੋਂ ਸੈਂਡ ਹੁੰਦੇ ਆ, ਆਊਟ ਹੁੰਦੇ ਆ, ਸਾਰਿਆਂ ਨੂੰ ਹੁੰਦੇ ਆ। ਉੱਥੇ ਕੈਟਾਗਰੀ ਵਗੈਰਾ ਦਾ ਕੋਈ ਸਿਸਟਮ ਨਹੀਂ ਹੈ ਕਿ ਕੈਟਾਗਰੀ ਉੱਥੇ ਸ਼ੋ ਹੋ ਰਹੀ ਹੈ ਉਸ ਦੇ ਅਕੋਰਡਿੰਗ ਤੁਹਾਨੂੰ ਉਹਦੇ ਵਿੱਚ ਪੈਸੇ ਆ ਰਹੇ ਆ। ਤਾਂ ਬਾਕੀ ਇਹ ਮੇਨ ਗੱਲਾਂ ਸੀਗੀਆਂ। ਸੋ ਇਹ ਸਾਰੀਆਂ ਮੇਨ ਗੱਲਾਂ। ਕਾਫੀ ਜਗ੍ਹਾ ਤਾਂ ਮੈਨੂੰ ਇਹ ਵੀ ਖਬਰ ਮਿਲੀ ਹੈ ਕਿ ਫਾਰਮ ਫਿਲ ਕਰਨ ਦੇ ਪੈਸੇ ਵੀ ਲਿੱਤੇ ਜਾ ਰਹੇ ਨੇ। ਜਿਹੜਾ ਤੁਸੀਂ ਫਾਰਮ ਫਿਲ ਕਰਦੇ ਹੋ ਆਫਲਾਈਨ, ਜਿਹੜੀਆਂ ਸਖੀਆਂ ਫਿਲ ਕਰਦੀਆਂ, ਆਨਲਾਈਨ ਜਿਹੜੇ ਤੁਹਾਡੇ ਆਂਗਣਵਾੜੀ ਹੈਲਪਰਸ ਵਰਕਰਸ ਫਿਲ ਕਰਦੀਆਂ, ਇਹਨਾਂ ਦੇ ਕੋਈ ਵੀ ਚਾਰजेस ਨਹੀਂ, ਬਿਲਕੁਲ ਫ੍ਰੀ ਹੈ। ਇੱਕ ਪੰਜੀ ਤੱਕ ਨਹੀਂ ਤੁਸੀਂ ਉਹਨਾਂ ਨੂੰ ਦੇਣੀ, ਬਿਕੋਜ਼ ਗਵਰਨਮੈਂਟ ਨੇ ਉਹਨਾਂ ਨੂੰ ਪੈਸੇ ਦੇਣੇ ਆ। ਸਖੀਆਂ ਨੂੰ ਆਈ ਥਿੰਕ ਮਿਲਦਾ ਪਿਆ 100 ਰੁਪਇਆ ਪਰ ਫਾਰਮ, ਅਤੇ ਜਿਹੜੀਆਂ ਆਂਗਣਵਾੜੀ ਵਰਕਰਸ ਹੈ ਜਿਹੜੀ ਆਨਲਾਈਨ ਫਾਰਮ ਕਰਦੀਆਂ ਉਹਨਾਂ ਨੂੰ ਮਿਲਦੇ ਪਏ ਆ 25 ਰੁਪਏ ਪਰ ਫਾਰਮ। ਤਾਂ ਕਈ ਮੈਨੂੰ ਕਮੈਂਟਸ ਆਉਂਦੇ, ਮੈਂ ਜਗ੍ਹਾ ਦਾ ਨਾਂ ਨਹੀਂ ਲੈਣਾ, ਅੱਛਾ ਨਹੀਂ ਲੱਗਦਾ, ਉੱਥੇ ਹਜ਼ਾਰ ਰੁਪਇਆ ਫਾਰਮ ਫਿਲ ਕਰਨ ਦਾ ਲੈ ਰਹੇ ਆ। ਕੌਣ? ਜਿਨ੍ਹਾਂ ਕੋਲ ਅਥਾਰਟੀ ਹੈ। ਇੱਥੇ ਮੈਂ ਕੋਈ CSC ਜਾਂ ਕੈਫੇ ਦੀ ਜਾਂ ਮੈਂ ਸੇਵਾ ਕੇਂਦਰਾਂ ਦੀ ਗੱਲ ਨਹੀਂ ਕਰਦਾ। ਇਹ ਜਿਹੜੀਆਂ ਸਖੀਆਂ ਹੈ ਅਤੇ ਜਿਹੜੇ ਆਂਗਣਵਾੜੀ ਵਰਕਰਸ ਨੇ ਫਾਰਮ ਫਿਲ ਕਰਦੇ ਨੇ ਉਹਨਾਂ ਦੀ ਗੱਲ ਕਰਦਾ ਪਿਆ, ਜਦ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਇੱਕ ਜਗ੍ਹਾ ਵੀ ਹੋਇਆ, ਉੱਥੇ ਸਖੀਆਂ ਨੇ ਕੀ ਕੀਤਾ, ਪਿੰਡ ਦੇ ਤੀਵੀਆਂ ਦੇ ਫਾਰਮ ਫਿਲ ਕਰਤੇ, ਤਾਂ उन्होंने एक तिमी को, औरत को, लेडी को
100 रुपया ले लिया जी, ठीक है 100 रुपया ले लिया, किसी ने उपर करती कंप्लेंट, उन्होंने दोनों ਨੂੰ ਉਸੇ ਟਾਈਮ ਉਸ ਕੰਮ ਤੋਂ ਹਟਾਤਾ ਅਤੇ ਉਹਨਾਂ ਦੀ ਐਪ ਬਲੌਕ ਕਰਤੀ, ਉੱਥੇ ਹੋਰ ਨਵੀਆਂ 2 ਆਂਗਣਵਾੜੀ ਵਰਕਰਾਂ ਭੇਜੀਆਂ, ਉਹਨਾਂ ਨੂੰ ਹੋਰ ਜਗ੍ਹਾ ਸਿੱਟਤਾ। ਇੱਦਾਂ ਵੀ ਹੋ ਰਿਹਾ। ਤੁਹਾਡੇ ਵੀ ਅਗਰ ਕਿਤੇ ਫਾਰਮ ਫਿਲ ਕਰਨ ਦੇ ਪੈਸੇ ਲਏ ਜਾ ਰਹੇ ਨੇ ਤਾਂ ਜ਼ਰੂਰ ਦੱਸਿਓ, ਠੀਕ ਹੈ। ਅਗਰ ਤਾਂ ਤੁਸੀਂ ਬਾਹਰੋਂ ਕਰਾ ਰਹੇ ਹੋ ਕਿਸੇ ਕੈਫੇ ਵਗੈਰਾ ਤੋਂ, ਉਹ ਤਾਂ ਗੱਲ ਮੰਨਦੇ ਆ ਕਿ ਚਲੋ ਉਹਨਾਂ ਨੇ ਆਪਣੀ ਮਿਹਨਤ ਲੈਣੀ ਹੈ, ਲੇਕਿਨ ਇਹ ਜਿਹੜੀਆਂ ਸਖੀਆਂ ਮਤਲਬ ਜਿਹੜਾ ਆਫਲਾਈਨ ਫਾਰਮ ਫਿਲ ਕਰਦੀਆਂ, ਜਿਹੜਾ ਮਾਨ ਸਾਹਿਬ ਦੀ ਮਾਤਾ ਜੀ ਨਾਲ ਫੋਟੋ ਲੱਗੀ ਹੋਈ ਹੈ ਉਹ ਵਾਲਾ, ਤਾਂ ਆਨਲਾਈਨ ਜਿਹੜਾ ਕਰਦੇ ਆ ਤੁਹਾਡੇ ਆਂਗਣਵਾੜੀ ਵਰਕਰਸ ਫ੍ਰੀ ਹੈ, ਇਹਦੇ ਕੋਈ ਚਾਰजेस ਨਹੀਂ ਨੇ। ਬਾਕੀ ਮੈਂ ਆਈ ਹੋਪ ਸਾਰੀਆਂ ਗੱਲਾਂ ਕਲੀਅਰ ਕਰਤੀਆਂ। ਅਗਰ ਫਿਰ ਵੀ ਕੋਈ ਗੱਲ ਰਹਿ ਗਈ ਹੈ ਜਿਹੜੀ ਮੈਂ ਕਲੀਅਰ ਨਹੀਂ ਕੀਤੀ ਤਾਂ ਮੈਂ ਆਪਣਾ ਨੰਬਰ ਦੇਤਾ WhatsApp ਦਾ, ਕਿਸੇ ਵੀ ਟਾਈਮ ਤੁਸੀਂ WhatsApp ਕਰ ਸਕਦੇ ਹੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਬਾਕੀ ਭੈਣਾਂ ਨਾਲ ਵੀ ਸ਼ੇਅਰ ਕਰਨਾ ਨਾ ਭੁੱਲਿਓ, ਬਿਕੋਜ਼ ਇਹ ਜਿੰਨੀਆਂ ਵੀ ਗੱਲਾਂ ਮੈਂ 15 20 25 30 ਤੇ ਡਿਸਕਸ ਕੀਤੀਆਂ ਇਹ ਆਲ ਓਵਰ ਸਾਰੇ ਪੰਜਾਬ 'ਚ ਪ੍ਰੋਬਲਮ ਆ ਰਹੀ ਹੈ। ਜਿਹੜੀਆਂ ਮੈਂ ਤੁਹਾਡੇ ਫੋਨ ਦੇ ਥਰੂ, WhatsApp ਦੇ ਥਰੂ, ਕਮੈਂਟਸ ਦੇ ਥਰੂ, ਸੋਸ਼ਲ ਮੀਡੀਆ ਅਕਾਊਂਟ ਤੇ ਤੁਹਾਡੇ ਮੈਸੇਜ ਆਇਆ, ਪਲੇਟਫਾਰਮਸ 'ਤੇ ਆਇਆ, ਸਾਰਿਆਂ ਦੇ ਥਰੂ ਮੈਂ ਉਹਨਾਂ ਸਾਰਿਆਂ ਦੀ ਇੱਕ ਯੂਨੀਕ ਵੀਡੀਓ ਬਣਾਈ ਹੈ ਜੋ ਮੈਂ ਅੱਜ ਆਪਣੇ ਇਹ YouTube ਚੈਨਲ ਤੇ ਅਪਲੋਡ ਕਰਦਾ ਪਿਆ। ਤਾਂ ਬਾਕੀ ਹੋਰ ਕੋਈ ਵੀ ਕੁਐਸਚਨ ਜਿਹੜਾ ਤੁਹਾਨੂੰ ਲੱਗਦਾ ਇਸ ਵੀਡੀਓ ਦੇ ਵਿੱਚ ਐਕਸਪਲੇਨ ਨਹੀਂ ਕੀਤਾ ਤਾਂ ਉਹ ਵੀ ਤੁਸੀਂ ਪੁੱਛ ਸਕਦੇ ਹੋ। So thank you friends watching this video and for your valuable time.